اطلاقا. ਦੇਖੋ ਜੀ ਅੱਜ ਪੰਚਾਇਤੀ ਇਲੈਕਸ਼ਨ ਹੋ ਰਹੀ ਹੈ ਪੂਰੇ ਪੰਜਾਬ ਦੇ ਵਿੱਚ ਤੇ ਮੈਂ ਵੀ ਆਪਣੇ ਬੋਰਡ ਦਾ ਜਿਹੜਾ ਅਧਿਕਾਰ ਆ ਉਹ ਆਪਣੇ ਪਿੰਡ 'ਚ ਬੋਰਡ ਪਾਉਣ ਵਾਸਤੇ ਆਇਆ ਤੇ ਬੜਾ ਚੰਗਾ ਲੱਗ ਰਿਹਾ। ਸਭ ਤੋਂ ਵੱਡੀ ਗੱਲ ਤਾਂ ਹੈਗੀ ਆ ਵੀ ਕੋਈ ਰੌਲਾ ਰੱਪਾ ਨਹੀਂ ਪਿਆ, ਖਾਸ ਕਰਕੇ ਜੇ ਆਪਾਂ ਵਿਧਾਨ ਸਭਾ ਹਲਕੇ ਸੰਭਾਲ ਦੀ ਗੱਲ ਕਰੀਏ। ਜਿਵੇਂ ਮੈਂ ਪਹਿਲਾਂ ਵੀ ਤੁਹਾਨੂੰ ਵਾਰ ਵਾਰ ਤੇ ਸਹਿਮਤੀ ਨਿਕਲ ਰਹੀ ਤਾਂ ਵਧੀਆ ਸਹਿਮਤੀ ਹੋਈ ਨੇ ਤੇ ਬਾਕੀ ਵੀ ਕਾਰਗਿਆਂ ਦੇ ਟਾਈਮ ਜਾਂ ਗੱਲ ਵੀ ਕੋਈ ਇਸ ਤਰ੍ਹਾਂ ਦਾ ਕੋਈ ਰੌਲਾ ਨਹੀਂ ਪਿਆ ਜਿਹਦੇ ਨਾਲ ਸਿੱਧੀ ਗੱਲ ਕਰੀ ਵੀ ਛਵੀ ਖਰਾਬ ਹੋ ਗਈ ਹਲਕੇ 'ਚ, ਸਾਰਾ ਕੁਛ ਵਧੀਆ ਚੱਲਿਆ ਤੇ ਸਾਰੀਆਂ ਪਾਰਟੀਆਂ ਰਲ ਕੇ ਕੰਮ ਚੱਲਿਆ। ਮਤਲਬ ਇਹ ਨਹੀਂ ਪਾਰਟੀ ਵਜੋਂ ਤੋਂ ਉੱਠ ਕੇ ਵਧੀਆ ਲੱਗ ਰਿਹਾ ਸਾਰਾ ਕੁਛ। ਤੁਸੀਂ ਦੇਖੋ ਵੀ ਵਧੀਆ ਲੱਗਿਆ ਜੀ, ਹਜੇ 8 ਵਜੇ ਵੋਟਾਂ ਸ਼ੁਰੂ ਹੋਈਆਂ ਹੀ ਨੇ ਹਜੇ ਤੇ ਲੋਕ ਪੂਰਾ ਹੁੰਮ ਹੁਮਾ ਕੇ ਪੁੱਜ ਰਹੇ ਨੇ ਤੇ ਸਾਰੇ ਘਰਾਂ 'ਚੋਂ ਨਿਕਲ ਕੇ ਵੋਟਾਂ ਪਾਉਣ ਆ ਰਹੇ ਨੇ, ਵਧੀਆ ਲੱਗ ਰਿਹਾ ਸਭ। ਸਾਰਿਆਂ ਨੂੰ ਇਹੀ ਕਹਿਣਾ ਚਾਹੂੰਗਾ ਮੈਂ ਵੀ ਵੋਟ ਦਾ ਜਿਹੜਾ ਇਸਤੇਮਾਲ ਆ ਸਾਰੇ ਜ਼ਰੂਰ ਕਰਨ, ਹਰ ਉਸ ਸ਼ਖਸ ਨੂੰ ਵੋਟ ਪਾਉਣ ਚੁੱਕ ਕੇ ਮੂਹਰੇ ਲੈ ਕੇ ਆਉਣ ਜੋ ਪਿੰਡ ਲਈ, ਪਿੰਡ ਦੇ ਭਲੇ ਲਈ ਸੋਚਦਾ ਹੋਵੇ ਤੇ ਪਿੰਡ ਦੀ ਭਲਾਈ ਲਈ ਸੋਚਦਾ ਹੋਵੇ, ਪਾਰਟੀ ਬਾਜੀ ਤੋਂ ਉੱਠ ਕੇ ਪਿੰਡਾਂ ਦੇ ਸਰਪੰਚ ਬਣਾਓ।